बुलाए बस कर ओए बस कर ਲੈ ਤੂੰ ਹੂਟਾ ਲੈ ਕੇ ਆਇਆ ਦੱਸ ਕਿਵੇਂ ਲੱਗਾ ਵਧੀਆ ਹੈਗੀ ਗੱਲਬਾਤ ਕਿ ਨਹੀਂ ਚਲਾ ਲੇਗਾ ਲੈ ਜੀ ਉਹਨਾਂ ਚਿਰੇ ਹੈਂ ਕਿਆ ਫੌੜ ਲੈ ਜੀਏ ਜੇ ਵੇਲੇ ਤੇਲ ਪਾ ਲੇਗਾ ਇਹਦੇ 'ਚ ਇਹਨੂੰ ਨਹੀਂ ਲੱਗ ਜਾਣਾ ਜਹਾਜ਼ ਆ ਤੇ ਹੋਰ ਆਪਾਂ ਆਪਣੇ ਵਾਲੇ ਜਹਾਜ਼ ਨੂੰ ਕਰਾਂਗੇ ਤਿਆਰ ਬਸ ਇਹ ਥੋੜੇ ਦਿਨ ਖੜੋ ਹੋਰ ਲੈ ਲਾਈਵ ਵੀਲ ਪੈ ਗਏ ਨੇ 855 ਨੂੰ ਤੇ ਟਾਇਰ ਵੱਡੇ ਪਾਤੇ ਨੇ ਨਵੇਂ ਤੇ 20-25 ਦਿਨਾਂ ਬਾਅਦ ਗੋਲਡੀ ਮਿਸਤਰੀ ਲੱਗਿਆ ਰੱਸਾ ਮਾਰਨ ਇਹਨੇ ਸਟਾਰਟ ਨਹੀਂ ਹੋਣੀ ਇਹਨੂੰ ਮੈਂ ਕਿਹਾ ਬੈਟਰੀ ਲੈ ਆ ਨਹੀਂ ਮੰਨਦਾ ਪਿਆ ਕਿੱਥੇ ਪਸਾਲੀ ਆ ਲੈ ਵੀ ਲੱਗ ਪਤਾ ਜਾਏ ਅੱਜ ਫਿਰ ਮਗਲੈਲ ਪਾ ਲੈਣਾ ਸੀ ਥੋੜਾ ਜਿਹਾ ਹੈ ਮਿਸਤਰੀ ਪਾਵਾਂ ਮਗਲੈਲ ਚੌੜਾ ਤੇ ਵੱਡੇ ਟਰੈਕਟਰ ਜਿੰਨੇ ਹੀ ਹੋ ਗਏ ਆ ਚੱਕਰ ਨਿਸ਼ਾਨ ਹੁਣ ਆ ਲੋ ਘੇਰੇ ਹੁਣ ਵੇਖ ਪਹਿਲਾ ਲੋ ਉਰਾਂ ਉਰਾਂ ਪਿੱਛੇ ਰਹਿ ਵੀਡੀਓ 'ਚ ਧਿਆਨ ਰੱਖਗਾ ਕਿਵੇਂ ਬਣ ਰਹੀ ਵੀਡੀਓ 'ਚ ਧਿਆਨ ਰੱਖ ਇੱਧਰ ਹੋ ਜਾ ਇੱਧਰ क्लच दब लै स्टेयरिंग मुड़ गई बस कर थले लग जाना ही ओए थले लग गया थले बैक दा पा दे उन्नी परवाह करता किसी चीज की
ਸਹੀ ਗੱਲ ਏ। ਇਧਰੋਂ ਲਿਆ ਇਧਰੋਂ। ਹੈ ਓਏ ਇੰਜਣ ਆਵਾਜ਼ ਵੀ ਨਹੀਂ ਬਦਲਦਾ। ਠੀਕ ਹੈ ਵੇਖ ਲਾਂਦਾ ਜ਼ੋਰ। ਓਏ ਹਾਈ ਪਾਈ ਹਾਈ ਗੋਲੀ ਹਾਈ ਪਾ ਕੇ ਵੇ ਬੈਗ ਚੜਾ ਕੇ। ਕਲੱਚ ਨਹੀਂ ਜ਼ੋਰ ਲਾਂਦਾ। ਉਹ ਨਹੀਂ ਕਲੱਚ ਨਹੀਂ ਜ਼ੋਰ ਲਾਂਦਾ ਪਿਆ। ਉਹ ਕਲੱਚ ਨਹੀਂ ਜ਼ੋਰ ਲਾਂਦਾ। ਅੱਛਾ ਕਲੱਚ ਜੇ ਕਲੱਚ ਢਿੱਲਾ ਕਰਨ ਵਾਲਾ। ਚੱਲ ਆ ਜਾਓ। ਆਹੋ ਉਹ ਕਲੱਚ ਟਾਈਟ ਹੈ ਥੋੜਾ ਜਿਹਾ। ਕਲੱਚ ਇੰਜਨ ਤੇ ਨਹੀਂ ਦਬਦਾ, ਕਲੱਚ ਵੱਲੋਂ ਨਹੀਂ ਜ਼ੋਰ ਲਾਉਂਦਾ। ਜ਼ੋਰ ਹੀ ਨਹੀਂ ਕਰਦਾ। ਹਾਂ ਕਲੱਚ ਨਹੀਂ ਜ਼ੋਰ ਲਾਣ ਡਿਆ। ਲੋਹ 'ਚ ਬੜਾ ਜ਼ੋਰ ਲਾਈ ਜਾਂਦਾ ਕਿਉਂਕਿ ਲੋਹ 'ਚ ਲੋਡ ਨਹੀਂ ਆਉਂਦਾ। ਹੋਰ ਨਹੀਂ ਓਏ ਸਟੀਅਰਿੰਗ ਪੱਟਿਆ ਜਾਏਗਾ। बस कर थले लग गया। ओए नी आ गई अगे, नी आ गई है गोली, नी आ गई अगे, नी आ गई अगे। बैग ले आ, चल ले जा घर। ओए गोपे ਇਹਦੇ ਕਲੱਚ ਕਲੁੱਚ ਦੀ ਸੈਟਿੰਗ ਕਰਕੇ ਫਿਰ ਲੈ ਕੇ ਆਵਾਂਗੇ ਜੀ। ਇੰਨੇ ਜਿਹੜੇ ਵੀਰ ਨਵੇਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਅਗਲੀ ਵੀਡੀਓ 'ਚ ਤੁਹਾਨੂੰ ਟੋਚਨ ਵਿਖਾ ਦਾਂਗੇ ਜਾਂ ਨਟ 11 ਨਾਲ ਜਾਂ ਫੋਰਡ ਨਾਲ ਪਾ ਕੇ ਥੋੜ੍ਹੀ ਜਿਹੀ ਕਲੱਚ ਦੀ